ਉਹਦੇ ਤੁਸੀਂ 1 ਕੱਪ ਪਾਣੀ ਪਾਉਣਾ ਹੈ, ਔਰ 1 ਕੱਪ ਪਾਣੀ ਦੇ ਵਿੱਚ ਅੱਧਾ ਚਮਚਾ ਦੇ ਬਰਾਬਰ ਜਿੰਜਰ ਪਾਉਣਾ ਹੈ, ਯਾਨੀ ਕਿ ਅਦਰਕ, ਔਰ ਤੁਸੀਂ ਉਹਦੇ 'ਚ 1 ਚਮਚ ਦੇ ਕਰੀਬ, ਜਿਹੜੇ ਛੋਟਾ ਚਮਚ ਦੇ ਕਰੀਬ ਤੁਸੀਂ ਪਾ ਦੇਣੇ ਨੇ ਲੌਂਗ। ਉਹਨਾਂ ਨੂੰ ਚੰਗੀ ਤਰ੍ਹਾਂ ਉਬਾਲਣ ਤੋਂ ਬਾਅਦ ਉਹ ਵਾਲਾ ਪਾਣੀ, ਉਸ ਪਾਣੀ, ਉਹ ਜਿਹੜੀ ਚਾਹ ਬਣ ਜਾਂਦੀ ਹੈ, ਪਾਣੀ ਨਹੀਂ ਅਸੀਂ ਕਹਾਂਗੇ, ਉਹ ਚਾਹ ਜਿਹੜੀ ਬਣ ਜਾਂਦੀ ਹੈ, ਉਹ ਚਾਹ ਵੀ ਬਹੁਤ ਕਾਰਗਰ ਸਾਬਤ ਹੁੰਦੀ ਹੈ ਖਾਂਸੀ ਦੇ ਵਿੱਚ। ਫਿਰ ਇੱਕ ਦੂਸਰੀ ਖਾਂਸੀ ਆ ਜਾਂਦੀ ਹੈ ਸਾਡੀ, ਜਿਹਨੂੰ ਅਸੀਂ ਡਰਾਈ ਕੌਫ ਕਹਿੰਦੇ ਹਾਂ। ਡਰਾਈ ਕੌਫ ਦੇ ਵਿੱਚ ਜਿਹਨੂੰ ਅੱਜ ਕੱਲ੍ਹ ਆਪਾਂ ਕਹਿੰਦੇ ਨਾ ਕਿ ਟਰਮਰਿਕ ਮਿਲਕ, ਜਿਹਨੂੰ ਕਹਿੰਦੇ ਆਪਾਂ ਹਲਦੀ ਵਾਲਾ ਦੁੱਧ। ਹਲਦੀ ਵਾਲਾ ਦੁੱਧ ਬਹੁਤ ਸੋਹਣਾ, ਗੋਲਡਨ ਮਿਲਕ ਵੀ ਕਹਿ ਦਿੰਦੇ, ਗੋਲਡਨ ਮਿਲਕ ਕਹਿ ਦਿੰਦੇ ਨੇ। ਉਹ ਵਾਲਾ ਗੋਲਡਨ ਮਿਲਕ ਬਹੁਤ, ਜਾਣੀ ਕਿ ਹਲਦੀ ਵਾਲਾ ਦੁੱਧ ਬਹੁਤ ਕਾਰਗਰ ਸਾਬਤ ਹੁੰਦਾ ਹੈ। ਜਾਂ ਗ੍ਰੀਨ ਟੀ ਤੁਸੀਂ ਪੀਂਦੇ ਹੋ, ਉਹ ਬਹੁਤ ਕਾਰਗਰ ਸਾਬਤ ਹੁੰਦੀ ਹੈ। ਜਾਂ ਡਰਾਈ ਕੌਫ ਦੇ ਵਿੱਚ ਤੁਸੀਂ ਕੀ ਕਰਨਾ, 6 ਖਜੂਰਾਂ ਲੈ ਲੈਣੀਆਂ ਨੇ, ਅੱਧਾ ਲੀਟਰ ਤੁਸੀਂ ਲੈ ਲੈਣਾ ਪਾਣੀ, ਉਹਦੇ 6 ਖਜੂਰਾਂ ਨੂੰ ਤੋੜ ਕੇ ਪਾਣੀ ਦੇ ਵਿੱਚ ਪਾ ਕੇ ਉਹਨੂੰ 20 ਮਿੰਟ ਚੰਗੀ ਤਰ੍ਹਾਂ ਉਬਾਲਣਾ ਹੈ। ਉਬਾਲਣ ਤੋਂ ਬਾਅਦ ਉਹ ਜਿੰਨਾ ਵੀ ਪਾਣੀ ਬਚ ਜਾਂਦਾ ਹੈ, ਉਹਨੂੰ ਤੁਸੀਂ 3 ਵਾਰੀ ਉਹਨੂੰ ਮਿਕਸ ਕਰਕੇ ਨਾ ਉਹਨੂੰ 3 ਵਾਰੀ ਪੀਣਾ ਆ। 3 ਵਾਰੀ ਮਤਲਬ ਸਵੇਰੇ, ਦੁਪਹਿਰੇ, ਸ਼ਾਮ। ਉਹਦੇ ਨਾਲ ਤੁਹਾਨੂੰ ਜਿਹੜੀ ਡਰਾਈ ਕੌਫ ਆ ਉਹਦੇ ਵਿੱਚ ਬਹੁਤ ਮਦਦ ਮਿਲੂਗੀ। ਐਂਡ ਤੁਸੀਂ ਜਿਹੜਾ ਇੱਕ ਲੈ ਲੈਣਾ ਤੁਸੀਂ ਲੈਮਨ ਟੀ, ਜਿਹੜੀ ਹੈ, ਅੱਧਾ ਲੈਮਨ ਲੈ ਲਓ। ਉਹਦੇ 'ਚ ਤੁਸੀਂ ਉਹਨੂੰ ਲੈਮਨ ਨੂੰ ਪਾਣੀ ਦੇ ਵਿੱਚ ਬੋਇਲ ਨਹੀਂ ਕਰਨਾ, ਪਾਣੀ ਆਲਰੇਡੀ ਬੋਇਲ ਲੈ ਕੇ ਉਹਦੇ 'ਚ ਅੱਧਾ ਲੈਮਨ ਦਾ ਜੂਸ ਪਾ ਲੈਣਾ ਹੈ, ਔਰ ਉਹਦੇ ਵਿੱਚ ਅੱਧਾ ਚਮਚ ਜਾਂ 1 ਚਮਚ, ਜਿੰਨਾ ਵੀ ਤੁਹਾਨੂੰ ਦਰਕਾਰ ਹੈਗੀ ਹੈ ਮਿੱਠੇ ਦੀ, ਉਹਨਾਂ ਤੁਸੀਂ ਹਨੀ ਪਾ ਲੈਣਾ। ਜੇ ਤੁਹਾਨੂੰ ਮਿੱਠੇ ਤੋਂ ਥੋੜੀ ਜੀ ਗਰੇਜ਼ ਆ ਤਾਂ ਬੇਸ਼ੱਕ ਥੋੜਾ ਪਾ ਲਓ, ਪਰ ਪਾਓ ਜ਼ਰੂਰ, ਕਿਉਂਕਿ ਉਹਦੇ ਨਾਲ ਤੁਹਾਨੂੰ ਸੂਦਿੰਗ ਹੁੰਦੀ ਹੈ। ਹਨੀ ਜਿਹੜਾ ਹੈ ਅੰਦਰੋਂ ਜਿਹੜੀ ਖਾਂਸੀ ਵਾਂਸੀ ਦੀ ਜਿਹੜੀ ਫਲੈਮ ਹੁੰਦੀ ਹੈ ਉਹਨੂੰ ਹਟਾਉਣ 'ਚ ਮਦਦ ਕਰਦਾ, ਤੇ ਹਨੀ ਜਿਹੜਾ ਆ ਉਹ ਤੁਹਾਨੂੰ ਸੂਦ ਕਰਦਾ ਹੈ। ਸੋ ਇਹਦੀ ਤੁਸੀਂ ਚਾਹ ਬਣਾ ਕੇ ਪੀ ਸਕਦੇ ਹੋ। ਉਹ ਵੀ ਤੁਸੀਂ ਦਿਨ 'ਚ 2-3 ਵਾਰੀ ਬਣਾ ਕੇ ਪੀ ਸਕਦੇ ਹੋ, ਨਾਲ ਤੁਹਾਨੂੰ ਬਹੁਤ ਫਾਇਦਾ ਹੁੰਦਾ ਹੈ। ਸ਼ਾਇਦ ਵੀ ਜਿਹੜਾ ਤੁਹਾਡਾ ਉਹ ਠੀਕ ਹੋਵੇ। ਕਈ ਵਾਰੀ ਆਪਾਂ ਸ਼ਾਇਦ ਵੀ ਆਪਾਂ ਜਿਹੜਾ ਮਰਜ਼ੀ ਲੈ ਆਉਂਦੇ ਸਸਤਾ ਵੇਚ ਕੇ, ਕੱਚਾ ਜੇ ਤੁਸੀਂ ਸ਼ਾਇਦ ਲੈਂਦੇ ਹੋ, ਕੋਈ ਵਧੀਆ ਕੁਆਲਿਟੀ ਦਾ ਤੁਸੀਂ ਲੈਂਦੇ ਹੋ, ਲੋਕਲ ਲੈਂਦੇ ਹੋ, ਤੇ ਉਹਦੇ ਨਾਲ ਜਿਹੜਾ ਜਦ ਆਪਾਂ ਬਾਹਰ ਵੀ ਕਈ ਵਾਰੀ ਘੁੰਮਣ ਫਿਰਨ ਜਾਈਦਾ, ਤੇ ਉੱਥੇ ਵੀ ਕਈ ਵਾਰੀ ਤੁਹਾਨੂੰ ਮਿਲ ਜਾਂਦਾ ਫਾਰਮਾਂ ਤੋਂ। ਸੋ ਉਹ ਸ਼ਾਇਦ ਤੁਸੀਂ ਲਾਇਆ ਕਰੋ। ਮਿੱਠਾ ਖਾਣ ਦੇ ਨਾਲੋਂ ਮੱਚ ਬੈਟਰ ਹੈ, ਆਪਣੇ ਮਿੱਠੇ ਦੇ ਨਾਲ ਤੁਸੀਂ ਸ਼ਾਇਦ ਨੂੰ ਰਿਪਲੇਸ ਕਰ ਲਓ, ਬੜੀਆਂ ਸਮੱਸਿਆ ਤੁਹਾਡੀਆਂ ਹੱਲ ਹੋ ਜਾਂਦੀਆਂ ਨੇ। ਫਿਰ ਲੌਂਗ ਜਿਹੜੇ ਨੇ, ਲੌਂਗ ਬਹੁਤ ਫਾਇਦੇਮੰਦ ਨੇ। ਲੌਂਗ ਨੂੰ ਜਿੱਦਾਂ 2 ਲੌਂਗ ਲਓ, ਉਹਨੂੰ ਥੋੜ੍ਹਾ ਜਿਹਾ ਤਵੇ 'ਤੇ ਭੁੰਨ ਲਓ, ਉਹਨੂੰ ਭੁੰਨ ਕੇ ਬਿਲਕੁਲ ਉਹਦਾ ਚੂਰਨ ਬਣਾ ਲੈਣਾ, ਬਿਲਕੁਲ ਸੁੱਕ ਜਾਂਦੇ ਨੇ, ਜਿਹਨੂੰ ਕਹਿੰਦੇ ਅਸੀਂ ਖਿਲ ਹੋ ਜਾਂਦੇ ਨੇ। ਖਿਲ ਤੋਂ ਬਾਅਦ ਉਹਨਾਂ ਨੂੰ ਪਾਊਡਰ ਫਾਰਮ 'ਚ ਕਰਕੇ ਸ਼ਹਿਦ 'ਚ ਮਿਕਸ ਕਰਕੇ ਤੁਸੀਂ ਲੈ ਸਕਦੇ ਹੋ, ਬੱਚਿਆਂ ਨੂੰ ਵੀ ਦੇ ਸਕਦੇ ਹੋ, ਉਹਦਾ ਕੋਈ ਨੁਕਸਾਨ ਨਹੀਂ ਹੈ। ਜਾਂ ਤੁਸੀਂ ਇੱਕ ਹੋਰ ਕਰ ਸਕਦੇ ਹੋ, ਜੇ ਤੁਹਾਨੂੰ ਜ਼ਿਆਦਾ ਰੇਸ਼ੇ ਵਾਲੀ ਖੰਘ ਆ ਜਾਂ ਤੁਹਾਨੂੰ ਖੰਘ ਰੁਕ ਨਹੀਂ ਰਹੀ ਹੈ, ਤਾਂ 1 ਚਮਚ ਤੁਸੀਂ ਲੈਣਾ ਘਿਓ, ਦੇਸੀ ਘਿਓ, ਉਹਦੇ ਵਿੱਚ 2 ਲੌਂਗ ਪਾ ਕੇ ਉਹਨੂੰ ਬਰਨਰ ਤੇ ਰੱਖ ਕੇ ਨਾ ਚੰਗੀ ਤਰ੍ਹਾਂ, ਕੜਛੀ ਦੇ ਵਿੱਚ ਹੀ ਤੁਹਾਨੂੰ ਇਨਫ ਹੋ ਜਾਣਾ ਹੈ, ਉਹਨੂੰ ਚੰਗੀ ਤਰ੍ਹਾਂ ਲੌਂਗ ਨੂੰ ਸਲੋ ਫਾਇਰ ਤੇ ਤੁਸੀਂ ਜਲਾ ਲੈਣਾ ਹੈ। ਜਦੋਂ ਜਲ ਜਾਣ ਉਹਦੇ ਚੋਂ ਲੌਂਗ ਕੱਢ ਕੇ ਤੁਸੀਂ ਸੁੱਟ ਦੇਣੇ ਨੇ ਜਲੇ ਹੋਏ, ਤੇ ਉਹ ਵਾਲਾ ਘਿਓ ਸਿੱਧਾ ਹੀ ਤੁਸੀਂ ਬੱਚੇ ਦੇ ਮੂੰਹ 'ਚ ਪਾਓ 1 ਚਮਚ ਦੇ ਕਰੀਬ। ਉਹਦੇ ਨਾਲ ਵੀ ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਹੈ। ਇੱਕ ਨੂਨੇ ਜੀ, ਜਿੱਦਾਂ ਆਪਾਂ ਬਰਾਂਡੀ ਵਗੈਰਾ ਦੀ ਅੱਗੇ ਗੱਲ ਕੀਤੀ ਸੀ ਬੱਚਿਆਂ ਤੋਂ, ਫਿਰ ਮੈਨੂੰ ਚੇਤਾ ਆ ਗਿਆ, ਹੁਣ ਬੜੇ ਪਰਿਵਾਰ ਨੇ ਜਿਹੜੇ ਘਰਾਂ ਦੇ ਵਿੱਚ ਬਰਾਂਡੀ ਜਾਂ ਸ਼ਰਾਬ ਨਹੀਂ ਵਾੜਦੇ, ਸੋ ਉਹਨਾਂ ਦੇ ਲਈ ਵੀ, ਸੋਫੀ ਪਰਿਵਾਰਾਂ ਦੇ ਲਈ, ਜਾਂ ਵੀ ਉਹਨਾਂ ਬੱਚਿਆਂ ਦੇ ਲਈ ਵੀ ਤੇ ਕੁਝ ਹੋਣਾ ਚਾਹੀਦਾ ਜੀ। ਉਹਨਾਂ ਲਈ ਬੈਸਟ ਚੀਜ਼ ਹੈਗੀ ਹੈ ਕਿ ਉਹ ਸਰੋਂ ਦਾ ਤੇਲ ਲੈ ਕੇ ਉਹਨੂੰ ਚੰਗੀ ਤਰ੍ਹਾਂ ਕਾੜ ਕੇ, ਕਾੜਨ ਤੋਂ ਬਾਅਦ ਉਹਦੇ 'ਚ ਨਮਕ ਪਾ ਲੈਣਾ ਹੈ। ਨਮਕ ਵੀ ਉਹਦੇ ਵਿੱਚ ਪਾ ਕੇ ਉਹਨੂੰ ਨਮਕ ਦੇ ਨਾਲ ਹੀ ਕਾੜ ਲਓ ਤਾਂ ਜ਼ਿਆਦਾ ਬਿਹਤਰ। ਉਸ ਤੋਂ ਬਾਅਦ ਉਹਨੂੰ ਠੰਡਾ ਕਰਕੇ ਰੱਖ ਲਓ। ਠੰਡਾ ਕਰਨ ਤੋਂ ਬਾਅਦ ਉਹ ਵਾਲਾ ਤੇਲ ਤੁਸੀਂ ਬੱਚੇ ਦੀ ਛਾਤੀ ਤੇ, ਬੱਚੇ ਦੇ ਪੈਰਾਂ ਦੀਆਂ ਤਲੀਆਂ ਤੇ ਰਾਤ ਨੂੰ ਸੌਣ ਲੱਗੇ ਲਗਾਓ, ਉਹਦੇ ਨਾਲ ਬਹੁਤ ਆਰਾਮ ਮਿਲਦਾ ਹੈ। ਨਮਕ ਬਹੁਤ ਬੈਸਟ ਆ। ਨਮਕ ਦੇ ਨਾਲ ਨਾਲ ਨਟਮੇਗ ਜਿਹੜਾ ਹੁੰਦਾ ਹੈ, ਸਰੋਂ ਦੇ ਤੇਲ 'ਚ ਸੇਮ ਨਟਮੇਗ ਦਾ ਤੁਸੀਂ ਚੂਰਾ ਕਰਕੇ ਉਹਨੂੰ ਪਾ ਲਓ, ਔਰ ਉਹਨੂੰ ਚੰਗੀ ਤਰ੍ਹਾਂ ਕਾੜ ਲਓ। ਉਹ ਵੀ ਤੁਸੀਂ ਲਗਾ ਸਕਦੇ ਹੋ ਛਾਤੀ ਤੇ, ਪੈਰਾਂ ਦੀਆਂ ਤਲੀਆਂ ਤੇ। ਜੇ ਬੱਚੇ ਨੇ ਤਾਂ ਆਫਕੋਰਸ ਪੈਰਾਂ ਦੀਆਂ ਤਲੀਆਂ ਤੇ ਉਹਨਾਂ ਨੂੰ ਉਨਾ ਹੀ ਅਸਰ ਮਿਲਦਾ ਹੈ, ਉਹਦੇ ਨਾਲ ਤੁਹਾਨੂੰ ਬਹੁਤ ਫਾਇਦਾ ਹੁੰਦਾ ਹੈ। ਅੱਛਾ, ਇੱਕ ਜਿੱਦਾਂ 2 ਚੀਜ਼ਾਂ, ਇੱਕ ਤੁਸੀਂ ਆਪਣੇ ਖਜੂਰ ਦੀ ਤੁਸੀਂ ਗੱਲ ਕੀਤੀ ਨਾ, ਮੈਨੂੰ ਚੇਤਾ ਆ ਗਿਆ, ਛੋਟੇ ਹੁੰਦੇ ਜਦੋਂ ਖੰਘ ਨਹੀਂ ਸੀ ਨਾ ਰੁਕਦੀ ਜਾਂ ਜ਼ਿਆਦਾ ਆਉਂਦੀ ਸੀ, ਤੇ ਘਰ ਦੇ ਵਿੱਚ 2 ਚੀਜ਼ਾਂ ਮੈਨੂੰ ਯਾਦ ਆ ਗਈਆਂ ਖਜੂਰਾਂ ਦੇ ਨਾਲ ਨਾਲ। ਇੱਕ ਨਾ ਛੁਹਾਰਾ ਲੈ ਕੇ, ਤੇ ਛੁਹਾਰੇ ਨੂੰ ਤਵੇ ਦੇ ਉੱਤੇ ਸਾੜਿਆ ਜਾਂਦਾ ਸੀ, ਹੈਨਾ? ਜੀ। ਉਹ ਮੈਨੂੰ ਲੱਗਦਾ ਤੁਹਾਨੂੰ ਚੇਤਾ ਭੁੱਲਿਆ ਸੀ। ਯੈਸ। ਤੇ ਉਹਨੂੰ ਤਵੇ ਦੇ ਉੱਤੇ ਸਾੜ ਕੇ ਉਹਨੂੰ ਮਤਲਬ ਉਹਦਾ ਸੇਕ ਜਿਹੜਾ ਅੰਦਰ ਤੱਕ ਉਹਦਾ ਚੱਲ ਜੇ ਚੰਗੀ ਤਰ੍ਹਾਂ। ਤੇ ਸਾੜਨ ਦਾ ਮਤਲਬ ਇਹ ਨਹੀਂ ਵੀ ਉਹਨੂੰ ਕਾਲਾ ਹੀ ਕਰ ਦੇਣਾ, ਹਾਂ, ਉਹਨੂੰ ਰੋਲ ਕਰੀ ਜਾਣਾ ਵਾ, ਤੇ ਹਲਕਾ ਹਲਕਾ ਸੇਕਣਾ ਹੀ ਆ ਉਹਨੂੰ ਜ਼ਿਆਦਾ, ਤੇ ਥੋੜੀ ਥੋੜੀ ਜੀ ਜਿਹੜੀ ਉਹ ਬਾਰ-ਬਾਰ ਜਿੱਦਾਂ ਰੋਟੀ ਵਰਗਾ ਥੋੜਾ ਜਿਹਾ ਰੰਗ ਜਿਹਾ ਬਾਰ-ਬਾਰ ਆ ਜੇ, ਤੇ ਉਹ ਜਿਹੜਾ ਕੋਸਾ ਜਿਹਾ ਉਹ ਬੱਚੇ ਨੂੰ ਵੀ ਦੇ ਦਿਓ, ਬੜੇ ਆਰਾਮ ਨਾਲ ਖਾ ਜਾਂਦਾ, ਆਪ ਵੀ ਖਾ ਲਓ। ਤੇ ਖੰਘ ਲਈ ਬੜੀ ਕਾਰਗਰ ਚੀਜ਼ ਆ ਜੀ। ਜਿਨ੍ਹਾਂ ਨੂੰ ਦੁੱਧ ਪੀਣ ਦੀ ਆਦਤ ਆ ਰਾਤ ਨੂੰ ਨਾ, ਉਹ ਇਹ ਵੀ ਪ੍ਰੈਕਟਿਸ ਕਰ ਸਕਦੇ ਨੇ। ਜਿਹੜੇ ਛੁਹਾਰੇ ਨੇ,
ਛੁਹਾਰੇ ਹੁੰਦੇ ਨੇ ਸੁੱਕੀ ਹੋਈ ਖਜੂਰ, ਜੀ ਛੁਹਾਰਿਆਂ ਨੂੰ ਦੁੱਧ 'ਚ ਉਬਾਲ ਕੇ ਜਾਂ ਕਿਸ਼ਮਿਸ਼ ਨਾਲ ਉਬਾਲ ਕੇ ਜਦ ਤੁਸੀਂ ਦਿੰਦੇ ਹੋ ਤਾਂ ਉਹ ਵੀ ਤੁਹਾਨੂੰ ਤੁਹਾਡੀ ਇੰਟਰਨਲ ਹੀਟ ਲਈ ਵਧੀਆ ਹੁੰਦਾ ਹੈ, ਤੁਹਾਨੂੰ ਖਾਂਸੀ ਜ਼ੁਕਾਮ ਸਰਦੀ ਤੋਂ ਪਰਾਂ ਰੱਖਦੇ ਨੇ। ਸੋ ਸਰਦੀਆਂ ਦੇ ਵਿੱਚ ਤੁਸੀਂ ਇਹ ਵਾਲਾ ਦੁੱਧ ਵੀ ਹਫਤੇ 'ਚ ਜੇ ਤੁਸੀਂ 1-2 ਵਾਰ ਵੀ ਬਣਾ ਕੇ ਪੀਂਦੇ ਹੋ ਤਾਂ ਆਈ ਥਿੰਕ ਇਟਸ ਗੁੱਡ ਇਨਫ ਫॉर ਯੂ ਕਿ ਛੁਹਾਰੇ ਪਾ ਲਓ। ਜੇ ਛੁਹਾਰੇ ਨਹੀਂ ਹੈਗੇ ਤਾਂ ਤੁਸੀਂ ਕਿਸ਼ਮਿਸ਼ ਪਾ ਕੇ ਵੀ ਬੋਇਲ ਕਰ ਸਕਦੇ ਹੋ ਦੁੱਧ ਨੂੰ ਜੀ। ਉਹ ਦੁੱਧ ਉਬਾਲ ਕੇ ਜਿਹੜਾ ਜਦੋਂ ਪੀਣਾ ਪਰ ਉਹਦੇ ਨਾਲ ਤੁਸੀਂ ਛੁਹਾਰਾ ਤੇ ਕਿਸ਼ਮਿਸ਼ ਨਾਲ ਖਾ ਲੈਣੇ ਨੇ, ਉਹਨਾਂ ਨੂੰ ਸੁੱਟਣਾ ਨਹੀਂ ਹੈਗਾ ਜਾਂ ਉਹਨਾਂ ਨੂੰ ਡਿਸਕਾਰਡ ਨਹੀਂ ਕਰ ਦੇਣਾ। ਇੱਕ ਨਾ ਜਦੋਂ ਨਿੱਕੇ ਹੁੰਦੇ ਮੈਨੂੰ ਯਾਦ ਆਇਆ ਨੋਨੀ ਜੀ, ਟੀਕੇ ਤੋਂ ਬੜਾ ਡਰਦੇ ਹੁੰਨੇ ਹਾਂ ਜੀ, ਤੇ ਸਾਡੇ ਲਾਗੇ ਨਾ ਪੈਂਦਾ ਵਾ ਪਿੰਡ ਗਰੌਲਖ ਜੀ, ਤੇ ਉੱਥੇ ਹੁੰਦੇ ਸੀ ਡਾਕਟਰ ਸਾਹਿਬ, ਉਹਨਾਂ ਦੀ ਖਾਸੀਅਤ ਇਹ ਹੁੰਦੀ ਸੀ ਵੀ ਉਹ ਟੀਕਾ ਨਹੀਂ ਲਾਉਂਦੇ ਜੀ, ਤੇ ਮੈਨੂੰ ਹਮੇਸ਼ਾ ਉਹਨਾਂ ਕੋਲ ਜਾਣਾ ਪਸੰਦ ਸੀ, ਹਾਲਾਂਕਿ ਭਾਵੇਂ ਦੂਰ ਹੀ ਪੈਂਦੇ ਸੀ ਜੀ ਜੀ, ਤੇ ਉਹ ਦਵਾਈ ਦਿੰਦੇ ਹੁੰਦੇ ਸੀ ਪੁੜੀਆਂ ਸ਼ਹਿਦ ਦੇ ਵਿੱਚ ਮਿਕਸ ਕਰਕੇ ਤੇ ਉਹ ਖਾਣੀਆਂ ਤੇ ਉਹਦੇ ਨਾਲ ਖੰਘ ਹਟ ਜਾਂਦੀ ਹੁੰਦੀ ਸੀ ਜੀ। ਤੇ ਉਹ ਹਲਕਾ ਜਿਹਾ ਜਿੱਦਾਂ ਮੈਂ ਘਰ ਪੁੱਛਣ ਡਿਆ ਹਾਂ, ਉਹ ਜ਼ਿਆਦਾਤਰ ਜਿਹੜੀ ਉਹਦੇ ਚ ਹੁੰਦੀ ਸੀ ਕਾਲੀ ਮਿਰਚ ਜੀ, ਤੇ ਆਪਣਾ 1-2 ਚੀਜ਼ਾਂ ਹੋਰ ਹੀ ਜ਼ਿਆਦਾਤਰ ਖਾਂਸੀ ਦੇ ਲਈ ਹੁੰਦਾ ਹੈ, ਕਾਲੀ ਮਿਰਚ ਹੁੰਦੀ ਹੈ, ਲੌਂਗ ਹੁੰਦੇ ਨੇ ਤੇ ਹਲਕਾ ਜਿਹਾ ਕਾਲਾ ਨਮਕ ਹੁੰਦਾ ਹੈ, ਕਿਉਂਕਿ ਜਿਹੜਾ ਨਮਕ ਇਟਸੈਲਫ ਬਹੁਤ ਹੀ ਅੰਦਰੋਂ ਤੁਹਾਡੇ ਸਿਸਟਮ ਨੂੰ ਕਲੀਨਸ ਕਰਨ ਲਈ ਬਹੁਤ ਵਧੀਆ ਜਦੋਂ ਤੁਸੀਂ ਉਹਨੂੰ ਸ਼ਹਿਦ 'ਚ ਮਿਕਸ ਕਰਕੇ ਲੈਂਦੇ ਹੋ ਜੀ। ਸੋ ਹੁਣ ਤੁਸੀਂ ਬੱਚਿਆਂ ਨੂੰ ਜਦੋਂ ਸਵੇਰੇ ਉੱਠਦੇ ਆ ਬੱਚੇ ਤੇ ਜੇ ਤੋਂ ਛਾਤੀ ਰੁਕੀ ਆ ਤੇ ਸ਼ਹਿਦ ਦੇ ਵਿੱਚ ਹਲਕੀ ਜੀ ਕਾਲੀ ਮਿਰਚ ਜੀ ਮਿਕਸ ਕਰਕੇ ਤੇ ਬੱਚੇ ਨੂੰ 2 ਉਂਗਲਾਂ ਦੇ ਨਾਲ ਆਪੇ ਹੀ ਚੱਟਦੇ ਫਿਰਦੇ, ਨਾਲੇ ਤਾਂ ਉਹਨਾਂ ਨੂੰ ਸਵਾਦ ਲੱਗਦਾ ਜੀ ਤੇ ਨਾਲੇ ਉਹਦਾ ਹੱਲ ਹੋ ਜਾਂਦਾ। ਇੱਕ ਖੰਘ ਦਾ ਆਪਾਂ ਪਿਛਲੇ ਦਿਨੀ ਵੀ ਨੋਨੀ ਜੀ ਇੱਕ ਸਾਂਝਾ ਕੀਤਾ, ਫਿਰ ਰਿਪੀਟ ਕਰ ਦਿੰਦੇ ਆ ਜੀ। ਜਿੱਦਾਂ ਉਹ ਖਿੱਲ ਤੋਂ ਮੈਨੂੰ ਯਾਦ ਆ ਗਿਆ, ਚਿੱਟਾ ਸੁਹਾਗਾ ਲੈ ਕੇ ਨਾ ਪੁਰਾਣੀ ਜੇ ਬਹੁਤ ਜ਼ਿਆਦਾ ਪੁਰਾਣੀ ਖੰਘ ਆ ਜੀ ਤੇ ਉਹਦੇ ਲਈ ਆ ਇਹ ਚੀਜ਼ ਵੀ ਸੁੱਕੀ ਖੰਘ ਆਉਂਦੀ ਆ ਪੁਰਾਣੀ, ਤੇ ਚਿੱਟਾ ਸੁਹਾਗਾ ਲੈ ਕੇ ਉਹਨੂੰ ਤਵੇ ਦੇ ਉੱਤੇ ਖਿੱਲ ਕਰਨਾ। ਖਿੱਲ ਕਿੱਦਾਂ ਕਰਨਾ ਵੀ ਉਹਨੂੰ ਤਵੇ ਦੇ ਉੱਤੇ ਚਿੱਟੇ ਸੁਹਾਗੇ ਨੂੰ ਜਦੋਂ ਤੁਸੀਂ ਪਾਉਣਾ ਇੱਕ ਵਾਰੀ ਉਹਦਾ ਪਾਣੀ ਜਿਹਾ ਬਣ ਜਾਣਾ ਬਿਲਕੁਲ, ਪਾਣੀ ਤੋਂ ਬਾਅਦ ਅਗਲੀ ਸਟੇਜ ਜਿਹੜੀ ਉਹਨੇ ਫੇਰ ਚਿੱਟਾ ਜਿਹਾ ਹੋ ਜਾਣਾ ਤੇ ਫਿਰ ਉਹਨੇ ਐਂਡ ਅਪ ਉਹਦਾ ਹੋਣਾ ਇੱਕ ਫੁੱਲਾ ਜਿਹਾ ਬਣ ਜਾਣਾ ਉਹਦਾ, ਜਿੱਦਾਂ ਪੌਪਕਾਰਨ ਹੁੰਦਾ, ਤੇ ਉਹਨੂੰ ਲਾ ਕੇ ਥੱਲੇ ਤੇ ਜਦੋਂ ਠੰਡਾ ਹੋ ਜਾਂਦਾ ਤੇ ਉਹਨੂੰ ਪੀਸ ਲੈਣਾ, ਉਹਨੂੰ ਸ਼ਹਿਦ ਦੇ ਨਾਲ ਤੁਸੀਂ ਚੱਟਣਾ, ਸ਼ਹਿਦ 'ਚ ਮਿਕਸ ਕਰਕੇ। ਉਹ ਵੀ ਬੜਾ ਕਾਰਗਰ ਤਰੀਕਾ ਵਾ ਜੇ ਪੁਰਾਣੀ ਤੋਂ ਪੁਰਾਣੀ ਖੰਘ ਜਿਹੜੀ ਆ ਉਹਦੇ ਨਾਲ ਵੀ ਠੀਕ ਹੋ ਜਾਂਦੀ ਹੈ ਜੀ। ਸੋ ਇਹਦੇ ਨਾਲ ਕੀ ਹੈ ਕਿ ਬਲੈਕ ਪੈਪਰ ਸੇਮ ਇਸੇ ਤਰੀਕੇ ਨਾਲ ਤੁਸੀਂ ਕਾਲੀਆਂ